Hello everyone, welcome to Stay Showcuts. History becomes easier. ਤਾਂ ਇੱਕ ਨਵਾਂ ਨੋਟਿਸ ਜਿਹੜਾ ਜੀ ਮਾਸਟਰ ਕਾਡਰ ਦੇ ਰਿਗਾਰਡਿੰਗ ਆ ਚੁੱਕਿਆ। ਕਾਫੀ ਟਾਈਮ ਤੋਂ ਵੇਟ ਚੱਲ ਰਹੀ ਸੀ ਕਿ ਮਾਸਟਰ ਕਾਡਰ ਦੇ 192 ਪੋਸਟਾਂ ਦਾ ਜਿਹੜਾ ਰਿਜ਼ਲਟ ਹੈ ਹਾਲੇ ਤੱਕ ਆਊਟ ਨਹੀਂ ਹੋਇਆ ਸੀਗਾ ਤੇ ਨੈਕਸਟ ਸਕਰੂਟਨੀ ਲਈ ਹਾਲੇ ਤੱਕ ਉਹਨਾਂ ਨੂੰ ਨਹੀਂ ਬੁਲਾਇਆ ਗਿਆ ਸੀਗਾ। ਸੋ ਫਾਈਨਲੀ ਜਿਹੜੇ ਨੋਟਿਸ ਆ ਉਹ ਆਊਟ ਹੋ ਚੁੱਕੇ ਹਨ ਜੀ। ਸੋ ਸਭ ਤੋਂ ਪਹਿਲਾਂ ਆਪਾਂ ਨੋਟਿਸ ਦੇਖ ਰਹੇ ਹਾਂ ਜਿਹੜੇ ਮਾਸਟਰ ਕੈਡਰ ਦਾ ਐਗਜ਼ਾਮ 20 ਜੂਨ ਤੇ 21 ਜੂਨ ਨੂੰ ਹੋਇਆ ਸੀ ਉਹਨਾਂ ਦੀ ਆਨਸਰ ਕੀਜ਼ ਤਾਂ ਪਹਿਲਾਂ ਅਪਲੋਡ ਕਰ ਦਿੱਤੀਆਂ ਗਈਆਂ ਸੀ ਲੇਕਿਨ ਉਹਨਾਂ ਦੇ ਇਤਰਾਜ਼ ਮੰਗੇ ਗਏ ਸੀ। ਸੋ ਉਮੀਦਵਾਰਾਂ ਵੱਲੋਂ ਆਨਸਰ ਕੀਜ਼ ਤੋਂ ਪ੍ਰਾਪਤ ਹੋਏ ਇਤਰਾਜ਼ਾਂ ਦਾ ਨਿਪਟਾਰਾ ਕਰਨ ਉਪਰੰਤ ਰਿਵਾਈਜ਼ਡ ਆਨਸਰ ਕੀ ਵਿਭਾਗ ਦੀ ਵੈਬਸਾਈਟ ਤੇ ਅਪਲੋਡ ਕਰ ਦਿੱਤੀਆਂ ਗਈਆਂ ਹਨ। ਉਮੀਦਵਾਰ ਆਪਣੀ ਲੌਗਇਨ ਆਈਡੀ ਤੋਂ ਲੌਗਇਨ ਕਰਕੇ ਆਪਣਾ ਨਤੀਜਾ ਦੇਖ ਸਕਦੇ ਹਨ, ਯਾਨੀ ਕਿ ਤੁਹਾਡਾ ਰਿਜ਼ਲਟ ਆਊਟ ਕਰ ਦਿੱਤਾ ਗਿਆ ਹੈ। ਹਾਂਜੀ, ਤੁਹਾਡਾ ਰਿਜ਼ਲਟ ਆਊਟ ਕਰ ਦਿੱਤਾ ਗਿਆ ਹੈ। ਨਾਲ ਹੀ ਇੱਕ ਨੋਟਿਸ ਉਹਨਾਂ ਨੇ ਸਕਰੂਟਨੀ ਦਾ ਵੀ ਆਊਟ ਕਰ ਦਿੱਤਾ। ਦੇਖਦੇ ਆਪਾਂ ਇਹਦੇ ਵਿੱਚ ਕਿਹਨਾਂ ਨੂੰ ਬੁਲਾਇਆ ਸਕਰੂਟਨੀ ਲਈ। ਉਮੀਦਵਾਰਾਂ ਨੂੰ ਆਪਣੇ ਅਸਲ ਦਸਤਾਵੇਜ਼ਾਂ ਦੀ ਸਕਰੂਟਨੀ ਲਈ ਦਫ਼ਤਰ ਡਾਇਰੈਕਟੋਰੇਟ ਵਿਖੇ ਲਿਖੇ ਦਰਸਾਏ ਸ਼ਡਿਊਲ ਅਨੁਸਾਰ ਸਵੇਰੇ 9 ਵਜੇ ਤੋਂ 3 ਵਜੇ ਤੱਕ ਅਸਲ ਦਸਤਾਵੇਜ਼ਾਂ ਦੀ ਸਕਰੂਟਨੀ ਲਈ ਸੱਦਾ ਦਿੱਤਾ ਜਾਂਦਾ ਹੈ। ਤਾਂ ਟਾਈਮ ਰਹੇਗਾ ਜੀ ਸਵੇਰ 9 ਵਜੇ ਤੋਂ ਲੈ ਕੇ ਸ਼ਾਮ ਨੂੰ 3 ਵਜੇ ਤੱਕ ਦਾ। 9 ਜੁਲਾਈ ਨੂੰ ਬੁਲਾਇਆ ਗਿਆ ਜੀ ਸਾਇੰਸ ਦੇ SC R&O ਕੈਟੇਗਰੀਜ਼ ਦੇ। ਕੱਟ ਆਫ ਮੈਰਿਟ ਉਹਨਾਂ ਦੀ ਰੱਖੀ ਹੈ ਜੀ 55 ਤੋਂ ਉੱਪਰ ਵੱਧ ਅੰਕ ਪ੍ਰਾਪਤ ਕਰਨ ਵਾਲੇ ਉਮੀਦਵਾਰ। ਤਾਂ R&O ਦੀ ਜਿਹੜੀ ਕੱਟ ਆਫ ਗਈ ਹੈ ਜੀ ਉਹ ਗਈ ਹੈ 55। 13 ਜੁਲਾਈ ਨੂੰ ਬੁਲਾਇਆ ਗਿਆ ਜੀ ਮੈਥ ਦੇ SC R&O 62 ਤੋਂ ਉੱਪਰ ਵੱਧ 62 ਅਤੇ 62 ਤੋਂ ਉੱਪਰ ਵੱਧ ਅੰਕ ਪ੍ਰਾਪਤ ਕਰਨ ਵਾਲੇ ਉਮੀਦਵਾਰ। 14 ਜੁਲਾਈ ਅੰਗਰੇਜ਼ੀ SC R&O ਕੈਟੇਗਰੀਜ਼ 119 ਅਤੇ 119 ਤੋਂ ਉੱਪਰ ਵੱਧ ਅੰਕ ਪ੍ਰਾਪਤ ਕਰਨ ਵਾਲੇ ਉਮੀਦਵਾਰ। BC ਕੈਟੇਗਰੀ 129 ਅਤੇ 129 ਤੋਂ ਉੱਪਰ ਵੱਧ ਅੰਕ ਪ੍ਰਾਪਤ ਕਰਨ ਵਾਲੇ ਉਮੀਦਵਾਰਾਂ ਨੂੰ ਬੁਲਾਇਆ ਗਿਆ। ਸੋ ਬਿਨੇਕਾਰ ਨਿਰਧਾਰਿਤ ਸ਼ਡਿਊਲ ਅਨੁਸਾਰ ਦਸਤਾਵੇਜ਼ਾਂ ਦੀ ਸਕਰੂਟਨੀ ਤੇ ਆਉਣ ਤੋਂ ਪਹਿਲਾਂ ਹੇਠ ਲਿਖੇ ਅਨੁਸਾਰ ਸਕਰੂਟਨੀ ਫਾਰਮ ਵਿਭਾਗ ਦੀ ਵੈਬਸਾਈਟ ਤੋਂ ਡਾਊਨਲੋਡ ਕਰਕੇ ਉਸ ਨੂੰ ਸਾਫ਼ ਸੁਥਰਾ ਭਰਨ ਉਪਰੰਤ ਆਪਣੇ ਸਰਟੀਫਿਕੇਟਾਂ ਨੂੰ ਇੱਕ ਰਨਿੰਗ PDF ਤਿਆਰ ਕਰਕੇ ਤੇ ਦੇਖੋ ਈਮੇਲਸ ਦਿੱਤੀਆਂ ਹੋਈਆਂ ਨੇ ਸਬਜੈਕਟ ਵਾਈਜ਼। ਤੁਸੀਂ ਇਹਨਾਂ ਈਮੇਲਸ ਤੇ ਆਪਣੀ ਜਿਹੜੀ ਰਨਿੰਗ PDF ਹੈ ਉਹ ਤੁਸੀਂ ਮੇਲ ਕਰ ਦੇਣੀ ਹੈ ਤੇ ਸਬਜੈਕਟ ਦੇ ਕਾਲਮ ਵਿੱਚ ਤੁਸੀਂ ਆਪਣਾ ਰਜਿਸਟ੍ਰੇਸ਼ਨ ਨੰਬਰ ਤੇ ਨਾਮ ਭਰਨਾ ਹੈ। ਤੇ ਨਾਲ ਹੀ ਦੇਖੋ ਇਹਨਾਂ ਨੇ ਦਿੱਤੇ ਹੋਏ ਕਿ ਤੁਸੀਂ ਕਿਹੜੇ ਸਰਟੀਫਿਕੇਟਸ ਜਿਹੜੇ ਆ ਉਹ ਲਗਾਉਣੇ ਹਨ, ਯਾਨੀ ਕਿ ਰਨਿੰਗ PDF ਦੇ ਵਿੱਚ ਕਿਹੜੇ ਸਰਟੀਫਿਕੇਟ ਲਗਾਉਣੇ ਹਨ। ਤੁਸੀਂ ਸਕਰੂਟਨੀ ਤੇ ਜਾਓਗੇ ਤਾਂ ਤੁਸੀਂ ਕੀ ਨਾਲ ਲੈ ਕੇ ਜਾਣਾ। ਇੱਕ ਤਾਂ ਤੁਸੀਂ ਆਪਣੇ ਓਰੀਜਨਲ ਸਰਟੀਫਿਕੇਟਸ ਲੈ ਕੇ ਜਾਣੇ ਨੇ ਤੇ ਉਹਨਾਂ ਦੀ ਸੈਲਫ ਅਟੈਸਟਡ ਫੋਟੋਕਾਪੀਜ਼ ਲੈ ਕੇ ਜਾਣੀ, ਉਹਨਾਂ ਦਾ ਇੱਕ ਸੈੱਟ ਲੈ ਕੇ ਜਾਣਾ ਹੈ। ਤੁਹਾਡੇ ਕੋਲ ਪਾਸਪੋਰਟ ਸਾਈਜ਼ ਫੋਟੋਜ਼ ਹੋਣੀਆਂ ਚਾਹੀਦੀਆਂ ਨੇ। ਜਮ੍ਹਾਂ ਕਰਵਾਈ ਗਈ ਫੀਸ ਦਾ ਸਬੂਤ ਹੋਏਗਾ। ਬਾਕੀ ਇਸ ਵਾਰ ਫੀਸ ਜਿਹੜੀ ਹੈ ਜੀ ਉਹ ਆਨਲਾਈਨ ਫਿਲ ਕੀਤੀ ਗਈ ਸੀ। ਆਨਲਾਈਨ ਫੀਸ ਦਾ ਸਬੂਤ ਕਿਸ ਤਰ੍ਹਾਂ ਲੈਣਾ ਉਸ ਦੀ ਵੀਡੀਓ ਆਪਣੇ ਚੈਨਲ ਤੇ ਅਪਲੋਡ ਹੈ। ਅਗਰ ਫਿਰ ਵੀ ਤੁਹਾਡਾ ਕੋਈ ਕੁਐਰੀ ਰਹਿ ਜਾਂਦੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਆਨਲਾਈਨ ਅਪਲਾਈ ਕਰਨ ਦਾ ਫਾਰਮ ਵਿਭਾਗ ਦੀ ਵੈਬਸਾਈਟ ਤੋਂ ਡਾਊਨਲੋਡ ਕੀਤਾ ਸਕਰੂਟਨੀ ਫਾਰਮ ਫਾਈਲ ਕਵਰ ਵਿੱਚ ਟੈਗ ਕਰਕੇ ਸਾਰੇ ਅਸਲ ਸਰਟੀਫਿਕੇਟ ਅਤੇ ਤਸਦੀਕੀ ਫੋਟੋਕਾਪੀਆਂ ਉਕਤ ਦਰਸਾਈ ਤਰਤੀਬ ਅਨੁਸਾਰ ਵੱਖਰੀਆਂ ਫਾਈਲਾਂ ਵਿੱਚ ਲਗਾ ਕੇ ਦਸਤਾਵੇਜ਼ਾਂ ਦੀ ਸਕਰੂਟਨੀ ਲਈ ਨਿੱਜੀ ਤੌਰ ਤੇ ਹਾਜ਼ਰ ਹੋਣਗੇ। ਓਰੀਜਨਲ ਸਰਟੀਫਿਕੇਟਸ ਦਾ ਤੁਹਾਨੂੰ ਫਾਈਲ ਅਲੱਗ ਬਣਾਉਣੀ ਹੈ, ਫੋਟੋਕਾਪੀਜ਼ ਦੀ ਫਾਈਲ ਅਲੱਗ ਬਣਾਉਣੀ ਹੈ ਤੇ ਨਾਲ ਹੀ ਅਗਰ ਤੁਸੀਂ ਇੱਕ ਤੋਂ ਵੱਧ ਟਾਈਪ ਦੀਆਂ ਪੋਸਟਾਂ ਲਈ ਅਪਲਾਈ ਕੀਤਾ ਸੀ ਤਾਂ ਉਨੀਆਂ ਹੀ ਤੁਸੀਂ ਫੋਟੋਕਾਪੀਜ਼ ਦਾ ਜਿਹੜਾ ਸੈੱਟ ਹੈ ਤੁਸੀਂ ਤਿਆਰ ਕਰੋਗੇ। ਇੱਥੇ ਕੁਝ ਉਮੀਦਵਾਰ ਲਈ ਹਦਾਇਤਾਂ ਦਿੱਤੀਆਂ ਹੋਈਆਂ ਜੀ ਕਿ ਤੁਸੀਂ ਜਿਹੜਾ ਸਕਰੂਟਨੀ ਲਈ ਹੈ ਉਹ ਉਮੀਦਵਾਰ ਆਪਣਾ ਸ਼ਡਿਊਲ ਤੇ ਨਿੱਜੀ ਪੱਧਰ ਤੇ ਪਹੁੰਚੇਗਾ ਤੇ ਨਾਲ ਹੀ ਸਕਰੂਟਨੀ ਤੇ ਜਾਣ ਦਾ ਮਤਲਬ ਇਹ ਨਹੀਂ ਹੈ ਕਿ ਤੁਹਾਡੀ ਜਿਹੜੀ ਨਿਯੁਕਤੀ ਉਹਦਾ ਹੱਕ ਪੈਦਾ ਹੋ ਗਿਆ ਹੈ। ਦਸਤਾਵੇਜ਼ਾਂ ਦੀ ਸਕਰੂਟਨੀ ਸਮੇਂ ਅਸਲ ਦਸਤਾਵੇਜ਼ਾਂ ਵਿੱਚ ਚੈੱਕ ਕੀਤੇ ਜਾਣਗੇ। ਆਉਣ ਵਾਲੇ ਦਿਨ ਤੋਂ ਬਾਅਦ ਕੋਈ ਵੀ ਸਰਟੀਫਿਕੇਟ ਜਾਂ ਦਸਤਾਵੇਜ਼ ਜਿਹੜਾ ਚੈੱਕ ਨਹੀਂ ਕੀਤਾ ਜਾਏਗਾ। ਅਸਲ ਦਸਤਾਵੇਜ਼ਾਂ ਲਈ ਗਠਿਤ ਸਬ ਕਮੇਟੀਆਂ ਕੋਲੋਂ ਚੈੱਕ ਕਰਵਾਉਣੇ ਅਤੇ ਜ਼ਰੂਰੀ ਹਨ। ਦਸਤਾਵੇਜ਼ ਚੈੱਕ ਨਾ ਕਰਵਾਉਣ ਦੀ ਸੂਰਤ ਵਿੱਚ ਜਾਂ ਜਿਨ੍ਹਾਂ ਉਮੀਦਵਾਰਾਂ ਦੇ ਕੋਈ ਦਸਤਾਵੇਜ਼ ਅਧੂਰੇ ਪਾਏ ਜਾਂਦੇ ਹਨ ਤਾਂ ਉਹਨਾਂ ਦੀ ਪਾਤਰਤਾ ਉਸ ਸਮੇਂ ਰੱਦ ਕਰ ਦਿੱਤੀ ਜਾਏਗੀ। ਕੀਤਾ ਜਾਂਦਾ ਹੈ ਜੇਕਰ ਉਮੀਦਵਾਰ ਦਾ ਕੋਈ ਵੀ ਦਸਤਾਵੇਜ਼ ਜਾਂ ਸਰਟੀਫਿਕੇਟ ਗਲਤ ਜਾਂ ਜਾਲੀ ਪਾਇਆ ਜਾਂਦਾ ਹੈ ਤਾਂ ਉਹਦੇ ਅਗੇਂਸਟ FIR ਜਿਹੜਾ ਉਹ ਮੌਕੇ ਤੇ ਦਰਜ ਹੋ ਜਾਏਗੀ। ਸਕਰੂਟਨੀ ਤੇ ਪਹੁੰਚਣ ਸਮੇਂ ਤੁਸੀਂ COVID-19 ਦੀਆਂ ਸਾਰੀਆਂ ਗਾਈਡਲਾਈਨਸ ਨੂੰ ਵੀ ਫੋਲੋ ਕਰੋਗੇ, ਮਾਸਕ ਲਗਾਓਗੇ, ਸੋਸ਼ਲ ਡਿਸਟੈਂਸਿੰਗ ਨੂੰ ਧਿਆਨ ਵਿੱਚ ਰੱਖੋਗੇ। ਤੇ ਇਹ ਸੀਗੇ ਜੀ ਨੋਟਿਸ ਮਾਸਟਰ ਕੈਡਰ 380 ਅੰਗਰੇਜ਼ੀ 518 ਸਾਇੰਸ ਤੇ 595 ਮੈਥ ਵਿਸ਼ੇ ਦੀਆਂ ਜਿਹੜੀ ਪੋਸਟਾਂ ਦਾ ਜਿਹੜਾ ਰਿਜ਼ਲਟ ਹੈ ਆਊਟ ਕਰ ਦਿੱਤਾ ਗਿਆ ਤੇ ਨਾਲ ਹੀ ਬੈਕਲੌਗ ਦੀਆਂ ਜਿੰਨੀਆਂ ਵੀ ਪੋਸਟਾਂ ਸੀਗੀਆਂ ਉਹਦੇ ਵਿੱਚ ਜੋ ਕੈਟੇਗਰੀਜ਼ ਨੂੰ ਹਲੇ ਸਕਰੂਟਨੀ ਲਈ ਨਹੀਂ ਬੁਲਾਇਆ ਸੀਗਾ ਉਹਨਾਂ ਨੂੰ ਹੁਣ ਬੁਲਾ ਲਿਆ ਗਿਆ ਜੀ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦੱਸ ਦੇਵਾਂ ਇੰਗਲਿਸ਼ ਦੇ ਜੋ 899 ਪੋਸਟਾਂ ਨੇ ਨਿਊ ਪੋਸਟਾਂ ਨੇ ਉਹਨਾਂ ਦੇ ਕੈਂਡੀਡੇਟਸ ਨੂੰ ਹਲੇ ਸਕਰੂਟਨੀ ਲਈ ਨਹੀਂ ਬੁਲਾਇਆ। ਸੋ ਉਹ ਹਲੇ ਇੱਥੇ ਸਕਰੂਟਨੀ ਲਈ ਨਹੀਂ ਜਾਣਗੇ। ਇਹ ਸਿਰਫ ਬੈਕਲੌਗ ਦੀਆਂ ਜਿਹੜੇ ਵੀ ਕੈਂਡੀਡੇਟਸ ਰਹਿ ਗਏ ਸੀ ਉਹਨਾਂ ਨੂੰ ਬੁਲਾਈ ਸੀਗੀ ਜੀ। ਆਫੀਸ਼ੀਅਲ ਇਨਫੋਰਮੇਸ਼ਨ ਕਾਫੀ ਟਾਈਮ ਤੋਂ ਵੇਟ ਚੱਲ ਰਹੀ ਸੀਗੀ ਤੇ ਫਾਈਨਲੀ ਜਿਹੜਾ ਰਿਜ਼ਲਟ ਹੈ ਤੇ ਨਾਲ ਹੀ ਸਕਰੂਟਨੀ ਹੈ ਜਿਹੜੀ ਉਹ ਬੁਲਾ ਲਿਆ ਗਿਆ। 899 ਜਿਹੜੇ ਨਿਊ ਪੋਸਟਾਂ ਨੇ ਇੰਗਲਿਸ਼ ਦੀਆਂ ਉਹਨਾਂ ਦੀ ਸਕਰੂਟਨੀ ਦਾ ਜਿਹੜਾ ਲੈਟਰ ਹੈ ਉਹ ਵੀ ਜਲਦੀ ਹੀ ਆ ਜਾਏਗਾ। ਆਈ ਹੋਪ ਇਨਫੋਰਮੇਸ਼ਨ ਤੁਹਾਡੇ ਲਈ ਯੂਜ਼ਫੁਲ ਰਹੀ ਹੋਏਗੀ। ਪਲੀਜ਼ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਕਈ ਵਾਰ ਤੁਹਾਡੇ ਤੱਕ YouTube ਦੀ ਨੋਟੀਫਿਕੇਸ਼ਨ ਨਹੀਂ ਪਹੁੰਚ ਪਾਉਂਦੀ ਤਾਂ ਪਲੀਜ਼ ਟੈਲੀਗ੍ਰਾਮ ਚੈਨਲ ਨੂੰ ਜ਼ਰੂਰ ਜੁਆਇਨ ਕਰੋ ਤਾਂ ਕਿ ਹਰ ਇੱਕ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮ ਸਿਰ ਤੇ ਸਭ ਤੋਂ ਪਹਿਲਾਂ ਪਹੁੰਚ ਸਕੇ। ਟੈਲੀਗ੍ਰਾਮ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ ਮਿਲ ਜਾਏਗਾ। ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਥੈਂਕ ਯੂ।